ਤੁਸੀਂ ਦੇਖ ਰਹੇ ਹੋ ਸਹਿਜ ਨਿਊਜ਼ ਚੈਨਲ। ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਅਤੇ ਲਾਈਵ ਕਵਰੇਜ ਲਈ ਸੰਪਰਕ ਕਰੋ। ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਚੋਣ ਕਮਿਸ਼ਨ ਵੱਲੋਂ ਬਣਾਈ ਗਈ SS ਟੀਮ ਨੇ ਬਿਲਗਾ ਦੇ ਅੱਡਾ ਮੋਬਾਈਲ ਤੋਂ ਚੈਕਿੰਗ ਦੌਰਾਨ ਇੱਕ ਕਾਰ ਵਿੱਚੋਂ ਹਜ਼ਾਰਾਂ ਰੁਪਏ ਦੇ ਚਾਂਦੀ ਦੇ ਗਹਿਣੇ ਬਰਾਮਦ ਕੀਤੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜਾਂਚ ਅਧਿਕਾਰੀ ਨੇ ਦੱਸਿਆ ਕਿ ਬੱਸ ਅੱਡਾ ਮੋਬਾਈਲ ਵਿਖੇ ਉਹਨਾਂ ਦੀ ਟੀਮ ਵੱਲੋਂ ਆਉਣ ਜਾਣ ਵਾਲੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਸੀ, ਜਿਸ ਦੌਰਾਨ ਇੱਕ ਕਾਰ ਵਿੱਚੋਂ 2 ਕਿਲੋ 743 ਗ੍ਰਾਮ ਚਾਂਦੀ ਦੇ ਗਹਿਣੇ ਬਰਾਮਦ ਕੀਤੇ ਗਏ ਹਨ, ਜਿਨ੍ਹਾਂ ਦੀ ਕੀਮਤ 85,000 ਰੁਪਏ ਹੈ। ਉਹਨਾਂ ਦੱਸਿਆ ਕਿ ਕਾਰ ਵਿੱਚ ਡਰਾਈਵਰ ਤੋਂ ਇਲਾਵਾ ਇੱਕ ਹੋਰ ਵਿਅਕਤੀ ਸਵਾਰ ਸੀ। ਉਕਤ ਵਿਅਕਤੀ ਇਹਨਾਂ ਗਹਿਣਿਆਂ ਦੀ ਕੋਈ ਵੀ ਰਸੀਦ ਪੇਸ਼ ਨਹੀਂ ਕਰ ਪਾਇਆ, ਜਦਕਿ ਪੁੱਛਗਿੱਛ ਦੌਰਾਨ ਸਾਹਮਣੇ ਆਇਆ ਕਿ ਕਾਰ ਕਿਰਾਏ 'ਤੇ ਲਿਆਂਦੀ ਗਈ ਸੀ। ਇਸ ਸੰਬੰਧੀ ਉਹਨਾਂ ਥਾਣਾ ਬਿਲਗਾ ਵਿੱਚ ਬਣਦਾ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ। ਬਿਲਗਾ ਤੋਂ ਦਵਿੰਦਰ ਚੌਹਲ ਦੀ ਰਿਪੋਰਟ। ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ ਅਨੁਸਾਰ ਮਾਨਯੋਗ SDM ਨਕੋਦਰ ਵੱਲੋਂ ਸਟੈਟਿਕ ਸਰਵਿਜੀਲੈਂਸ ਟੀਮਾਂ FST ਟੀਮਾਂ ਦੁਆਰਾ ਗਠਨ ਕੀਤਾ ਗਿਆ। ਇਹਨਾਂ ਟੀਮਾਂ ਦੁਆਰਾ ਇਸ ਏਰੀਏ ਦੇ ਵਿੱਚ ਵੱਖਰੀਆਂ ਵੱਖਰੀਆਂ ਗੱਡੀਆਂ ਜਿਹੜੀਆਂ ਹੈਗੀਆਂ, ਕਾਰਾਂ, ਵਾਹੀਕਲ ਜਿਹੜੇ ਹੈਗੇ, ਉਹ ਚੈੱਕ ਕੀਤੇ ਜਾ ਰਹੇ ਨੇ। ਇਸ ਚੈਕਿੰਗ ਦੇ ਦੌਰਾਨ ਮੇਰੀ ਟੀਮ ਸਟੈਟਿਕ ਸਰਵਿਜੀਲੈਂਸ ਟੀਮ ਨੰਬਰ 3 ਸਮੇਤ ਮੇਰੀ ਟੀਮ ਦੇ ASI ਸ਼੍ਰੀ ਪਟੋਲਾਲ ਜੀ ਰੌਣਕੀ, ASI ਅਤੇ ਹੈੱਡ ਕੋਂਸਟੇਬਲ ਲਵਪ੍ਰੀਤ ਵੱਲੋਂ ਅੱਜ ਮੋਹਾਲੀ ਵਿਖੇ ਇੱਕ ਨਾਕਾ ਲਗਾਇਆ ਗਿਆ ਸੀਗਾ। ਇਸ ਨਾਕੇ ਦੇ ਉੱਪਰ ਸਵੇਰੇ ਇੱਕ ਗੱਡੀ ਨੰਬਰ PB10CV6296 ਜੋ ਕਿ ਰੂਪਲਾਲ ਵਾਸੀ ਨਵਾਂ ਸ਼ਹਿਰ ਵੱਲੋਂ ਚਲਾਈ ਜਾ ਰਹੀ ਸੀ, ਜਦੋਂ ਰੋਕਿਆ ਗਿਆ ਅਤੇ ਇਸ ਗੱਡੀ ਦੇ ਵਿੱਚ ਪੈਸੰਜਰ ਸੀਟ ਦੇ ਹੇਠਾਂ ਇੱਕ ਬੈਗ ਜਿਹੜਾ ਸੀਗਾ ਉਹ ਸ਼ੱਕੀ ਹਾਲਤ ਵਿੱਚ ਪਾਇਆ ਗਿਆ ਅਤੇ ਇਸ ਬੈਗ ਨੂੰ ਚੈਕਿੰਗ ਕਰਨ ਦੇ ਉਪਰੰਤ ਉਸ ਵਿੱਚੋਂ ਲਗਭਗ 2 ਕਿਲੋ 743 ਗ੍ਰਾਮ ਜਿਹੜੇ ਹੈਗੇ ਚਾਂਦੀ ਦੇ ਗਹਿਣੇ ਜਿਹੜੇ ਹੈਗੇ ਬਰਾਮਦ ਕੀਤੇ ਗਏ। ਜਦੋਂ ਇਸ ਸੰਬੰਧ ਦੇ ਵਿੱਚ ਇਹਨਾਂ ਗਹਿਣਿਆਂ ਦੇ ਸੰਬੰਧ ਵਿੱਚ ਡਰਾਈਵਰ ਨੂੰ ਪੁੱਛਿਆ ਗਿਆ ਤਾਂ ਉਸ ਵੱਲੋਂ ਦੱਸਿਆ ਗਿਆ ਕਿ ਮੇਰੇ ਵੱਲੋਂ ਮੇਰਾ ਇਹਨਾਂ ਗਹਿਣਿਆਂ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ ਅਤੇ ਪਿੱਛੇ ਡਰਾਈਵਰ ਸੀਟ ਪਿੱਛੇ ਬੈਠੇ ਹੋਏ ਵਰਿੰਦਰ ਸਿੰਘ ਜੋ ਕਿ ਗੁੜਗਾਉਂ ਦੇ ਵਾਸੀ ਹਨ, ਉਹਨਾਂ ਵੱਲੋਂ ਇਹ ਗੱਡੀ ਜਿਹੜੀ ਹੈਗੀ ਆ ਨਵਾਂ ਸ਼ਹਿਰ ਬੱਸ ਸਟੈਂਡ ਦੇ ਉੱਤੋਂ ਕਿਰਾਏ ਉੱਪਰ ਕੀਤੀ ਗਈ ਸੀ। ਇਸ ਗਹਿਣਿਆਂ ਦੇ ਸੰਬੰਧ ਵਿੱਚ ਜਦੋਂ ਇਸ ਵਰਿੰਦਰ ਸਿੰਘ ਵੱਲੋਂ ਇਹਦੇ ਬਿੱਲ ਦੇ ਬਿੱਲ ਬਾਰੇ ਪੁੱਛਿਆ ਗਿਆ ਤਾਂ ਉਸ ਵੱਲੋਂ ਮੌਕੇ ਉੱਪਰ ਇਹਨਾਂ ਗਹਿਣਿਆਂ ਦੀ ਖਰੀਦ ਦੇ ਸੰਬੰਧ ਵਿੱਚ ਕੋਈ ਵੀ ਬਿੱਲ ਪੇਸ਼ ਨਹੀਂ ਕੀਤਾ ਗਿਆ, ਜਿਸ ਉਪਰੰਤ ਟੀਮ ਵੱਲੋਂ ਜਿਹੜਾ ਕਿ ਇਹਨਾਂ ਨੂੰ ਮੌਕੇ ਉੱਤੇ ਜ਼ਬਤ ਕਰਨ ਦੇ ਲਈ SHO ਬਿਲਗਾ ਨੂੰ ਇਤਲਾਹ ਕੀਤੀ ਗਈ ਅਤੇ SHO ਬਿਲਗਾ ਵੱਲੋਂ ਮੌਕੇ ਦੇ ਉੱਪਰ ਪਹੁੰਚ ਕੇ ਇਹਨਾਂ ਗਹਿਣਿਆਂ ਨੂੰ ਮੌਕੇ ਉੱਪਰ ਹੀ ਰਿਪੋਰਟ ਦਰਜ ਕਰ ਲਈ ਗਈ ਅਤੇ ਥਾਣਾ ਬਿਲਗਾ ਵਿਖੇ ਸਾਰੀ ਰਿਪੋਰਟ ਜਿਹੜੀ ਹੈਗੀ ਆ ਬਣਾ ਕੇ ਇਹਨਾਂ ਨੂੰ ਗਹਿਣਿਆਂ ਨੂੰ ਜ਼ਬਤ ਕਰ ਲਿਆ ਗਿਆ ਹੈ ਅਤੇ ਇਹਨਾਂ ਦੀ ਜਿਹੜੀ ਹੈਗੀ ਆ ਇਹਨਾਂ ਨੂੰ ਜਮ੍ਹਾਂ ਕਰਵਾਉਣ ਦੇ ਲਈ ਅਗਲੇਰੀ ਕਾਰਵਾਈ ਜਿਹੜੀ ਹੈਗੀ ਆ ਉਹ ਖਜ਼ਾਨਾ ਵਿੱਚ ਜਮ੍ਹਾਂ ਕਰਵਾਉਣ ਦੇ ਲਈ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ।